दोहरा बंदों पद श्री शारदा उत्पल दल दुत नैन। अमृतवाणी नू मेरी वंदना है, नमस्कार है, जो कमल जैसी सुगंधी नू बखेरने वाली है। उर्दा सरता सुमत की बीची जै बर बैन। ए पावन वाणी सुमत दी नदी बहाउण वाली है गुरसिखां दे हिरदयां विच, अपने सेवकां दे हिरदयां विच। ए सुमत दी सरता कहिंदे आ नदी नू, नदी दा बैन बहाउण वाली है। ए श्रेष्ठ बैन ने श्रेष्ठ बचन हन। श्री बाला संधुआच भाई बाला जी कथा सुनाउंदे हन। जो पई पावस करत बिलास बिताई। एदा मीह दी रुत बीत गई, सावन भादरों अस्सू दा महीना बीत गया। बहर नवीन अपर ऋतु आई, नवी ऋतु आ गई होर अगे। सुंदर शरद सारदा मानो, जेड़ी रुत आई है सरद रुत आई है, सरद ऋतु दी आरंभता हो गई है। बदन चंद्रमा बिमल पचानो, पहले सारदा दे समान सरद रुत है, बिमल रूप वाली सुंदर चेहरे वाली। अंबर बर नीलांबर लीना, आकाश विच नीले रंग दा आकाश मानो। एदा जापदा है भी इस रुत ने अपने शरीर ते नीले रंग दे बस्तर लाए हुए ने। जाके शुभद प्यो धर पीना, आकाश विच छाए हुए बदल प्योधर रूप नजर आउंदे हन। उडगन पूखन जरे जराऊ, आकाश विच चमकदे हुए तारे आभूषण नजर आउंदे ने इस सरद रुत दे। ललित मराल पावन पाऊ, और कहिंदे जिहड़े मराल हंस उडदे ने ओह मानो इस सरद रुत दे चरण हन। मृदुल कमल कर जै दुत पूरी, और कहिंदे मिरदुल कमल जैसे कारां दे विच दुती पा रहे ने, शोभा पा रहे ने। उज्जल दे चंद्र कारूरी, आकाश विच चमकदा चंद्रमा मानो ए उज्जवल दे है इस सरद रुत दी। कमती करत तपत सी कुमती, ते कहिंदे जिवें चंद्रमा दी चाननी तपश नू दूर करदी है, इसे तरह मानो जिवें सरद रुत चढ़ी है ना, एदे मुताबक जेड़ी सतगुरां दे शब्द दी कला वरतदी है सिख दे हिरदे विच, ओ खोटी मत दा नास करदी है। सदा बधावत शीतल सुमती, और श्रेष्ठ मत जो शीतल मत है उस नूं वधाउंदी है। घर घर पितर परौहने आए, कहिंदे घर घर दे विच परौहने आउणे शुरू हो गए, क्योंकि पावस रुत विच सारे मुसाफर घरां 'च टिक जांदे आ। पावस रुत तो बाद सरद रुत आउंदी ते सफर करन वाले चल पैंदे, फिर कहिंदे घरां विच परौहणे आउण लगे। पंथी पुर निज पंथ सिधाए, जिहड़े मुसाफर राहवां विच टिके होए सन ओह चल पए। पए सेत जल मुग जल हीना, और रस्ते दे विच जिहड़ा पानी भरिया होया सी ओ पानी सुक गया, राह साफ हो गए। ज्यो तन बीती बैस बल छीना, कहिंदे जिवें उम्र बीतण तो बाद शरीर दा बल नहीं घट जांदा, एदां कहिंदे पानी खत्म हो गया रस्तियां दे विच। नासे अल्प जंत जे रासी, जिहड़े छोटे छोटे जल जंतु हुंदे आ पानी दे विच सरद रुत दे आउंदिआं, ओह जल जंतु मर गए। जन ज्ञानी वाशना विनाशी, किदां नास होए ने, जिवें ब्रह्म ज्ञानियां दे हिरदिआं चों वाशना दा विनाश हो जांदा है। दोहरा सुंदर सुख मंदर प्रभु आनंद सदा मुकंद। सुखां दे मालक, सुखां दे घर, आनंद दे मूल, जगत दा कारण, धन श्री गुरु नानक देव साहब जो मुक्ति दे दाते हन। अंतर मुख वृत्ति सरद मैं कीनी बहु जग बंद। सारे जगत दे बंदने योग सतगुरु जी ने, महाराज जी ने अपनी वृत्ति नू अंतरमुखी कर लिया है। अंतरमुखी अपनी वृत्ति करके रखदे हन, बाहर मुखी वृत्ति नहीं रही। जो पई
तैं पाचे बेदी कुल केता बेदियां दी कुल दे केतु जगत गुरु गुरु नानक साहिब जी पोडे राए इकांतन केता घर दे विच भी महाराज जी पलंगे ते लेटे रहिंदे शरीर ते चादरा लै लैंदे हन संत सुमत जै सुनहि बिलोकै खालसा जी उना वेलियां दे विच जिहड़े महापुरुष महात्मा संत साधु हुंदे सन उह अपने डेरे नहीं सी पाउंदे हुंदे उना दियां रमतां चलियां करदे सन पिंडां पिंडां दे विच महापुरुष महात्मा टुर के प्रचार करदे सन तो कई वारी महापुरशां महात्मावां ने ननकाणा साहिब भी आ जाना कई साधु किसी महात्मा ने टुरद्यां फिरद्यां लंघद्यां लंघांद्यां ननकाणा साहिब राय भोए दी तलवंडी आउणा तैं जावे कब कब तज ओके सतगुरु जी नूं पता लगना के कोई बाहर साधु आया है तां महाराज जी घरों उठ के बाहर जांदे उहनां महापुरशां साधुआं दे कोल जा के बहिंदे है दुनियावी बंदियां नाल जिहड़े नगर दे लोक ने किसे नाल गल नहीं करदे कोई सतपुरश आउंदा है कोई महात्मा आउंदा है जिन्हां नूं तारन लई गुरु नानक साहिब आए ने संत उदाहरण आए ने ना ओ संत उदाहरण वाली बिरती महाराज जी धारण करके कोई महात्मा जिवें टुरदा फिरदा नगर च आ जाए ओदे कोल जाके सतगुरु जी बैठदे हन करत सदा संतन की संगत सदा उन्हां संतां दी संगत करदे ने पिंड विच रिश्तेदार संबंधी रहिंदे ने किसे दी संगत विच नहीं बैठदे नैं बैठे अग्यानत पंगत कहिंदे जिहड़े होर अग्यानी लोक ने उन्हां दी पंगत विच नहीं बैठदे निरंकार की कीरत गाथा निरंकार वाहिगुरु परमेश्वर दी जिहड़ी कीरती अकाल पुरख दी कीरती दी गाथा है कहे सुने तिन सोहित साथा संतां नाल बह के कीर्ती करदे ने आप जां उन्हां कोलों सुनदे हन रीत विरक्तन की चित धारी जिहड़ी विरक्त पुरशां दी रीत हुंदी है ना उस रीत नूं गुरु नानक साहिब जी ने धारण कीता होया तजे जंजार जो हुते संसारी संसार दे जिहड़े जंजाल ने उन्हां जंजालां दे त्यागी हो के पातशाह जी घंटियां बद्धी महापुरशां साधुआं दी संगत च रहिंदे आ जिहड़े आउंदे आ नगर विच जां फिर जे ना आवे कोई ते एकांत विच पातशाह बैठे अपने निज आनंद विच अंतरमुखी बिरती करके घंटियां बद्धी समां बतीत करदे हन बैस गोत धन जात समाना खालसा जी जिहड़े संसार दे महाराज जी दे मित्र सी नगर दे विच जिहड़े उमर करके महाराज जी दे बराबर सन जां गोत दे सन बेदियां दे परिवारां चों धन करके जाति करके समान हन बचन सुनन की जिन रुचि नाना उहनां दे मन च इच्छा हुंदी है वी जदों असीं छोटे हुंदे सी गुरु नानक साहिब सानूं बचन सुणाउंदे सी उहनां दे मन च इच्छा हुंदी वी सतगुरु जी सानूं बचन सुणाउण पैसे पास आन कर सो जदों आ के सतगुरां दे कोल बहिंदे आ रिश्तेदार संबंधी बालपने मैं खेलत जो उहनां विचों बहुते ओह भी ने जिहड़े बचपन च महाराज जी नाल खेडदे सन उदासीन तिन सौ तब ऐसे ओह जदों आउंदे महाराज जी दे कोल बहिंदे वी सतगुरां दे बचन सुणांगे महाराज जी उन्हां तो बिलकुल उदासीन हो के रहिंदे उपराम हो के रहिंदे हन बिना चिनारी मिल है जैसे ओ जदों आउंदे ने महाराज जी उन्हां नूं एदां मिलदे ने जिवें उन्हां नाल पछाण ही ना होवे जिवें पहली बार वेख रहे ने उन्हां नूं जिवें उन्हां नाल कोई जान पहचान जिवें कोलों कोई बंदा लंघ जांदा ना ते ओहदे नाल जान पछाण ना होवे आपां नहीं जाणदे कौण लंघ गया एदां सतगुरु जी उन्हां नूं जिवें पछाणदे ही नहीं हन उन्हां नाल कोई जान पहचान ही नहीं है एदां वरतदे हन अस बिद देख मात मन चिंता माताँ जी दे वेख के मन च चिंता हुंदी है कि मेरे पुत्र नानक नूं खबरे की हो गया गल ही नहीं करदे किसे नाल बोलदे ही नहीं हन अपने जिहड़े हाणी बालक ने जिहड़े इन्हां नाल खेडदे सन उन्हां नाल भी गलबात नहीं करदे माता जी नूं वेख के चिंता होई गई निकट जै हुते इकंता महाराज जी अंदर पलंगे ते बिराजे हुए सन
ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਕੋਲ ਗਏ। ਦਸ਼ਾ ਦੇਖ ਸੁਤ ਕੀ ਬਿਸਮਾਨੀ, ਆਪਣੇ ਪੁੱਤਰ ਦੀ ਹਾਲਤ ਵੇਖੀ, ਚਿਹਰਾ ਪੀਲਾ ਪਿਆ ਹੋਇਆ, ਭੋਜਨ ਵੀ ਨਹੀਂ ਛਕਦੇ, ਜਲ ਪਾਣੀ ਵੀ ਨਹੀਂ ਛਕਦੇ ਸਹੀ ਤਰੀਕੇ ਨਾਲ। ਤੂੰ ਮਾਤਾ ਜੀ ਵੇਖ ਕੇ ਬੜੇ ਫਿਕਰਮੰਦ ਹੋਏ। ਬੋਲੀ ਮਹਾਪ੍ਰੀਤ ਮੈਂ ਬਾਨੀ, ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਪ੍ਰੇਮ ਚ ਭਿੱਜੇ ਹੋਏ ਸਤਿਕਾਰਯੋਗ ਮਾਤਾ ਜੀ ਬੋਲੇ, ਸੁਣੋ ਤਾਤ ਚਿਤ ਬਾਤ ਵਿਚਾਰੋ। ਮਾਤਾ ਜੀ ਕਹਿਣ ਲੱਗੇ, ਹੇ ਪੁੱਤਰ ਸੁਣੋ, ਆਪਣੇ ਚਿੱਤ ਵਿੱਚ ਮਨ ਦੇ ਵਿੱਚ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਵਿਚਾਰਿਓ ਜੋ ਮੈਂ ਕਹਿਣ ਲੱਗੀ ਹਾਂ। ਨਿਜ ਕਾਰਜ ਕੀਜੇ ਨਿਰਧਾਰੋ, ਬੇਟਾ ਆਪਣੇ ਕੰਮ ਕਾਰ ਕਰਿਆ ਕਰੋ, ਘਰ ਦੇ ਵੀ ਕੰਮ ਹੁੰਦੇ ਹੈ, ਹੋਰ ਵੀ ਕੰਮ ਹਨ। ਤੁਝ ਕਿਉਂ ਬਣੇ ਫਕੀਰਨ ਸੰਗਾ, ਪੁੱਤਰ ਜੀ ਤੁਸੀਂ ਫਕੀਰਾਂ ਦੇ ਵੱਲ ਚਲੇ ਜਾਂਦੇ ਹੋ, ਕੋਈ ਫਕੀਰ ਸਾਧੂ ਆਉਂਦਾ ਉਹਦੇ ਕੋਲ ਚਲੇ ਜਾਂਦੇ ਹੋ, ਏਦਾਂ ਫਕੀਰਾਂ ਦੇ ਨਾਲ। ਮਾਤਾ ਜੀ ਨੂੰ ਤਾਂ ਇਹ ਵੀ ਫਿਕਰ ਪੈ ਗਿਆ ਕਿ ਤੇ ਫਕੀਰਾਂ ਨਾਲ ਹੀ ਨਾ ਟੁਰ ਜਾਏ, ਸਾਧੂਆਂ ਦੀ ਮੰਡਲੀ ਨਾਲ ਹੀ ਨਾ ਟੁਰ ਜਾਏ। ਮਾਤਾ ਜੀ ਸੋਚਦੇ, ਬੇਟਾ ਇਹਨਾਂ ਫਕੀਰੇ ਦਾ ਵਿਹਲੜ ਹੁੰਦੇ ਆ ਲੋਕ ਜਿਹੜੇ ਆ ਬਾਹਰ ਫਿਰਦੇ ਹੁੰਦੇ ਆ, ਇਹਨਾਂ ਦੇ ਵਿੱਚ ਕਿਉਂ ਜਾਂਦੇ ਹੋ, ਤੁਸੀਂ ਨਾ ਜਾਇਆ ਕਰੋ। ਗ੍ਰਸਤ ਕਾਜ ਕਰੀਏ ਸੋ ਉਮੰਗਾ, ਜਿਹੜੇ ਗ੍ਰਸਤੀਆਂ ਦੇ ਕੰਮ ਹੁੰਦੇ ਆ ਉਹ ਗ੍ਰਸਤੀਆਂ ਵਾਲੇ ਕਾਰਜ ਘਰ ਦੇ ਕਰਿਆ ਕਰੋ। ਆਪਣੇ ਘਰ ਦੇ ਕਿੰਨੇ ਕੰਮ ਨੇ, ਪਸ਼ੂਆਂ ਨੂੰ ਸਾਂਭਣਾ, ਖੇਤੀ ਦਾ ਕੰਮ ਹੈ, ਪਟਵਾਰੀ ਦੀ ਕਿਰਤ ਹੈ, ਕਿੰਨੇ ਕੰਮ ਨੇ ਘਰ ਦੇ। ਕ੍ਰਿਖੀ ਕਰਨ ਕੀ ਜੇ ਨੈ ਪ੍ਰੀਤੀ, ਇਹ ਪੁੱਤਰ ਜੇ ਤੇਰਾ ਮਨ ਨਹੀਂ ਮੰਨਦਾ ਖੇਤੀ ਕਰਨ ਨੂੰ, ਬਨ ਜੋ ਬਨਜ ਸਿੱਖੋ ਅਸਰੀਤੀ, ਬੇਟਾ ਵਪਾਰ ਕਰ ਲੈ ਕਿਸੇ ਚੀਜ਼ ਦਾ, ਪਿਤਾ ਜੀ ਨੂੰ ਕਹਿ ਤੈਨੂੰ ਪੈਸੇ ਦੇ ਦਿੰਦੇ ਹੈ, ਤੁਸੀਂ ਉਹਦਾ ਵਪਾਰ ਕਰ ਲਓ। ਜੇ ਖੇਤੀ ਵਿੱਚ ਮਨ ਨਹੀਂ ਲੱਗਦਾ ਤੇ ਵਪਾਰ ਦਾ ਕੋਈ ਕੰਮ ਸ਼ੁਰੂ ਕਰ ਲਵੋ। ਕਰੋ ਕਾਰ ਕੋ ਹੋਏ ਸੁਚੇਤਾ, ਸੁਚੇਤ ਹੋ ਕੇ ਸਾਵਧਾਨ ਹੋ ਕੇ ਕੰਮ ਕਰਿਆ ਕਰੋ। ਏਦਾਂ ਜਿਵੇਂ ਤੁਸੀਂ ਲੇਟੇ ਰਹਿੰਦੇ ਹੋ, ਕਿਸੇ ਨਾਲ ਬੋਲਦੇ ਨਹੀਂ ਹੋ, ਗੱਲਬਾਤ ਨਹੀਂ ਕਰਦੇ ਹੋ, ਇਹ ਮੈਨੂੰ ਚੰਗਾ ਨਹੀਂ ਲੱਗਦਾ। ਖਰਚ ਸੰਭਾਲੋ ਆਪਣਨ ਕੇਤਾ, ਤੁਸੀਂ ਆਪਣੇ ਘਰ ਦਾ ਖਰਚ ਸੰਭਾਲੋ, ਘਰ ਦੀ ਜ਼ਿੰਮੇਵਾਰੀ ਸੰਭਾਲੋ। ਕਰ ਉਪਾਏ ਜਬ ਦਰਬੇ ਉਪਾਵੋ, ਬੇਟਾ ਜਦੋਂ ਤੁਸੀਂ ਵਪਾਰ ਕਰਕੇ ਜਾਂ ਹੋਰ ਕੰਮ ਕਰਕੇ ਪੈਸਾ ਕਮਾਓਗੇ, ਪਲ ਬਿਦ ਸੰਚੋ ਨਿਜ ਘਰ ਲਿਆਵੋ, ਉਹ ਪੈਸੇ ਲਿਆ ਕੇ ਘਰ ਵਿੱਚ ਤੁਸੀਂ ਇਕੱਠੇ ਕਰ ਲਿਓ, ਆਪਣੇ ਕੋਲ ਜਮਾ ਕਰ ਲਿਓ। ਕੋ ਖਤਰੀ ਤਬ ਕਰੇ ਨਿਹਾਰੋ, ਤੇ ਫਿਰ ਕੋਈ ਪਿਤਾ ਵੇਖ ਕੇ ਤੁਹਾਡੇ ਵੱਲ ਕੇ, ਨਾਨਕ ਕਮਾਊ ਹੈ, ਇਹ ਕਮਾਈ ਕਰਦਾ, ਪੈਸਾ ਕਮਾਉਂਦਾ, ਤੁਹਾਡੇ ਇਹੋ ਜਿਹੀ ਕਮਾਈ ਨੂੰ ਵੇਖ ਕੇ, ਲਖੇ ਕਮਾਊ ਸਹਿ ਪਰਿਵਾਰੋ, ਕੋਈ ਖੱਤਰੀ ਵੇਖੇਗਾ ਕਿ ਤੁਸੀਂ ਕਮਾਊ ਉਹ ਪਰਿਵਾਰ ਦੇ ਸਮੇਤ, ਉਹ ਪਰਿਵਾਰ ਦੀ ਜ਼ਿੰਮੇਵਾਰੀ ਸੰਭਾਲਦੇ ਹੋ। ਨਿਜ ਤਨੀਆਂ ਤੁਝ ਦਏ ਵਿਵਾਹੀ, ਉਹ ਆਪਣੀ ਲੜਕੀ ਤੁਹਾਨੂੰ ਵਿਆਹ ਦੇਗਾ। ਏਦਾਂ ਜਿਵੇਂ ਤੁਸੀਂ ਪਏ, ਏਦਾਂ ਕਿਹਨੇ ਤੁਹਾਡੀ ਸ਼ਾਦੀ ਕਿਹਨੇ ਕਰਨੀ, ਕੌਣ ਆਪਣੀ ਲੜਕੀ ਦੇਗਾ ਤੁਹਾਨੂੰ, ਕੋਈ ਚੰਗੇ ਪਰਿਵਾਰ ਚੋਂ ਕਿਵੇਂ ਧੀ ਆਏਗੀ ਤੁਹਾਡੇ ਘਰ। ਜੇ ਤੁਸੀਂ ਕੰਮ ਕਾਰ ਕਰੋਗੇ, ਚੰਗੀ ਕਿਰਤ ਬਿਰਤ ਕਰੋਗੇ, ਘਰ ਦੀ ਜ਼ਿੰਮੇਵਾਰੀ ਸੰਭਾਲੋਗੇ, ਤੇ ਕੋਈ ਵੇਖੇਗਾ ਖੱਤਰੀ, ਉਹ ਆਪਣੀ ਧੀ ਦਾ ਡੋਲਾ ਤੁਹਾਨੂੰ ਦੇਵੇਗਾ, ਵਿਆਹ ਦੇਵੇਗਾ। ਸੁਜਸ ਹੋਏ ਸਭ ਲੋਕਨ ਮਾਹੀ, ਲੋਕਾਂ ਵਿੱਚ ਤੁਹਾਡਾ ਸੁਜਸ ਹੋਵੇਗਾ, ਦੁਨੀਆਂ ਵਿੱਚ ਸੋਭਾ ਹੋਵੇਗੀ। ਅਬ ਕਾਜਨ ਤੇ ਲਖੇ ਉਦਾਸੋ, ਹੁਣ ਤੁਸੀਂ ਨਾ ਕੰਮਾਂ ਕਾਰਾਂ ਤੋਂ ਉਦਾਸ ਵੇਖੇ ਜਾਂਦੇ ਹੋ। ਮਿਲ ਕਰ ਮਨੁੱਜ ਕਰੇ ਉਪਹਾਸੋ, ਆ ਲੋਕ ਸਾਨੂੰ ਮਿਲ ਕੇ ਇਹ ਉਪਹਾਸ ਕਰਦੇ ਹੈ, ਸਾਡਾ ਮਖੌਲ ਉਡਾਉਂਦੇ ਨੇ ਲੋਕ। ਕਹੇ ਨਿਲਾਇਕ ਤਿੰਨ ਕੋ ਤਾਤਾ, ਸਾਡੀ ਪਿੱਠ ਦੇ ਪਿੱਛੋਂ ਪਤਾ ਕੀ ਕਹਿੰਦੇ ਆ ਪੁੱਤਰ ਨਾਨਕ, ਲੋਕ ਕਹਿੰਦੇ ਆ ਬੇਦੀਆਂ ਦਾ ਪੁੱਤਰ, ਪਟਵਾਰੀ ਦਾ ਪੁੱਤਰ, ਤ੍ਰਿਪਤਾ ਦਾ ਪੁੱਤਰ ਨਲਾਇਕ ਹੈ, ਉਹ ਕੋਈ ਕੰਮ ਕਾਰ ਨਹੀਂ ਕਰਦਾ, ਇਦਾਂ ਆਖਦੇ ਨੇ ਲੋਕ। ਕਛੂ ਨਾ ਕ੍ਰਿਤ ਕਰਨ ਕੀ ਗਿਆਤਾ, ਕਹਿੰਦੇ ਆ ਉਹਨੂੰ ਕੋਈ ਅਕਲ ਹੀ ਨਹੀਂ ਹੈ ਕੰਮ ਕਰਨ ਦੀ, ਉਹਨੂੰ ਕੋਈ ਕੰਮ ਕਰਨਾ ਨਹੀਂ ਆਉਂਦਾ। ਲਖੇ ਦਰਿਦਰੇ ਕੋ ਮਤ ਹੀ ਨਾ, ਕਈ ਕਹਿੰਦੇ ਆ ਵੀ ਦਲਿਦਰੀ ਹੈ, ਵੀ ਤ੍ਰਿਪਤਾ ਦਾ ਜਿਹੜਾ ਪੁੱਤਰ ਹੈ ਨਾ ਉਹ ਦਲਿਦਰੀ ਹੈ, ਕੋਈ ਕਹਿੰਦਾ ਅਕਲ ਕੋਈ ਨਹੀਂ ਹੈ, ਭੋਲਾ ਹੈ, ਸਧਾਰਨ ਹੈ, ਜਿਵੇਂ ਸਧਾਰਨ ਬੱਚੇ ਹੁੰਦੇ ਹੈ ਏਦਾਂ ਕਹਿੰਦੇ ਆ ਲੋਕ। ਕੋ ਪਾਕੇ ਇਹ ਬਲ ਤੇ ਛੀਨਾ, ਕਈ ਕਹਿੰਦੇ ਆ ਕਮਜ਼ੋਰ ਆ, ਇਹਦੇ ਸਰੀਰ ਚ ਬਲ ਕੋਈ ਨਹੀਂ, ਤਾਣ ਕੋਈ ਨਹੀਂ। ਬਜਰ ਸਮਾਨ ਬਚਨ ਉਪਹਾਸੋ, ਪੁੱਤਰ ਜਦੋਂ ਲੋਕ ਏਦਾਂ ਦੀਆਂ ਗੱਲਾਂ ਕਰਦੇ ਨੇ ਨਾ ਹਾਸੇ ਹਾਸੇ ਵਿੱਚ,
ਜਿਵੇਂ ਕਿ ਬੱਜਰ ਪੈਂਦਾ ਨਾ ਪਹਾੜ ਦੇ ਉੱਤੇ ਤੇ ਪਹਾੜ ਨੂੰ ਚੂਰਨ ਬਣਾ ਕੇ ਰੱਖ ਦਿੰਦਾ, ਏਦਾਂ ਲੋਕਾਂ ਦੇ ਬੋਲ ਬੱਜਰ ਵਾਂਗੂ ਮੇਰੇ ਕਲੇਜੇ ਚ ਵੱਜਦੇ ਹਨ। ਮੇਰਾ ਹਿਰਦਾ ਟੁੱਟ ਜਾਂਦਾ ਹੈ ਜਦੋਂ ਕਹਿੰਦੇ ਨੇ ਲੋਕ ਏਦਾਂ ਦੀਆਂ ਗੱਲਾਂ। ਕਹੇ ਸ਼ਰੀਕ ਈਰਖਾ ਜਾਸੂ, ਜਿਹੜੇ ਆਪਣੇ ਸ਼ਰੀਕ ਨੇ ਨਾ ਉਹ ਤਾਂ ਈਰਖਾ ਵਸ ਹੋ ਕੇ ਏਦਾਂ ਦੀਆਂ ਗੱਲਾਂ ਕਰਦੇ ਹਨ। ਹਮ ਉਰ ਜਰੇ ਜਾਏ ਸੋ ਕੈਸੇ, ਸ਼ਰੀਕਾਂ ਦੇ ਬੋਲ ਮੈਂ ਕਿਵੇਂ ਜਰਾਂ, ਤੇਰਾ ਪਿਤਾ ਕਿਵੇਂ ਜਰੇ ਸ਼ਰੀਕਾਂ ਦੇ ਬੋਲਾਂ ਕਬੂਲਾਂ ਨੂੰ। ਦੁਖੇ ਬਦਰ ਟਿਗ ਰੰਭਾ ਜੈਸੇ, ਜਿਵੇਂ ਬੇਰੀ ਦੇ ਕੋਲ ਕੇਲੇ ਦਾ ਬੂਟਾ ਦੁਖਦਾ ਨਾ, ਕੇਲੇ ਦਾ ਬੂਟਾ ਹੁੰਦਾ ਕੂਲਾ ਜਿਹਾ, ਬੇਰੀ ਦੇ ਕੋਲ ਹੋਵੇ ਨਾ ਤੇ ਬੇਰੀ ਹਿਲਦੀ ਆ ਜਦੋਂ, ਉਹ ਬਲੁੰਦਰ ਕੇ ਰੱਖ ਦਿੰਦਾ ਕੇਲੇ ਦੇ ਤਣੇ ਨੂੰ। ਏਦਾਂ ਇਹਨਾਂ ਸ਼ਰੀਕਾਂ ਦੇ ਬੋਲ ਸਾਡੇ ਹਿਰਦਿਆਂ ਨੂੰ ਬਲੁੰਦਰ ਦੇ ਹਨ। ਸੰਗਤ ਤਜੋ ਫਕੀਰਨ ਕੇਰੀ, ਬੇਟਾ ਜਿਹੜੇ ਫਕੀਰਾਂ ਦੇ ਟੋਲੇ ਆਉਂਦੇ ਆ ਵਿਹਲੜਾਂ ਦੇ, ਇਹਨਾਂ ਦਾ ਸੰਗ ਨਾ ਕਰਿਆ ਕਰ, ਇਹਨਾਂ ਦਾ ਸੰਗ ਛੱਡ ਦੇ। ਪੰਕਤ ਬੈਸੋ ਗਿਆਤਨ ਹੇਰੀ, ਆਪਣੇ ਚਾਚੇ ਤਾਇਆਂ ਦੇ ਪੁੱਤਰਾਂ ਭਤੀਜਿਆਂ ਨਾਲ ਬੈਠਿਆ ਕਰੋ, ਇਹਨਾਂ ਨਾਲ ਰਲ ਕੇ ਗੱਲ ਬਾਤ ਕਰਿਆ ਕਰੋ। ਜਿਉਂ ਜਿਉਂ ਨਿਜ ਕਰ ਹੀ ਸੋ ਕਾਜਾ, ਜਿਵੇਂ ਜਿਵੇਂ ਉਹ ਆਪੋ ਆਪਣੇ ਕੰਮਾਂ ਵਿੱਚ ਲੱਗੇ ਹੋਏ ਨੇ, ਤਿਉਂ ਤੁਮ ਕਰੋ ਤਾਤ ਲੱਖ ਲਾਜ, ਆਪਣੇ ਪਿਤਾ ਦੀ ਲਾਜ ਵੇਖ ਕੇ ਤੁਸੀਂ ਵੀ ਉਸੇ ਤਰ੍ਹਾਂ ਕੰਮ ਕਾਰ ਕਰੋ ਜਿਵੇਂ ਉਹ ਦੂਜੇ ਕਰਦੇ ਨੇ। ਤੁਹਾਡੇ ਨਾਲ ਦੇ ਸੰਗੀ ਜਿਹੜੇ ਤੁਹਾਡੇ ਹਾਣੀ ਨੇ ਉਹਨਾਂ ਨੂੰ ਵੇਖ ਕੇ ਤੁਸੀਂ ਵੀ ਕੰਮ ਕਾਰ ਕਰਕੇ ਆਪਣੇ ਪਿਤਾ ਦੀ ਲਾਜ ਰੱਖੋ। ਸੁਨੇ ਸਭੇ ਬੱਚ ਜੇ ਕਹਿ ਮਾਤਾ, ਮਾਤਾ ਜੀ ਨੇ ਜਿੰਨੇ ਵਾਕ ਕਹੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਸੁਣੇ। ਚਿਤਨਾ ਲਗੀਆ ਕੋ ਬਾਤਾ, ਮਾਤਾ ਜੀ ਦਾ ਕਿਹਾ ਕੋਈ ਵੀ ਬਚਨ ਮੇਰੇ ਸਾਹਿਬ ਦੇ ਚਿਤ ਨੂੰ ਨਹੀਂ ਲੱਗਾ। ਪੁਨ ਪੜ ਰਹੇ ਪਾਏ ਮੁਖ ਬਸਨਾ, ਪਾਤਸ਼ਾਹ ਨੇ ਨਾ ਕੋਈ ਹੂੰ ਕਿਹਾ ਅੱਗੋਂ ਨਾ ਹਾਂ ਕਿਹਾ, ਬਿਲਕੁਲ ਚੁੱਪ ਤੇ ਚਿਹਰੇ ਦੇ ਉੱਤੇ ਚਾਦਰਾ ਲੈ ਕੇ ਪਾਤਸ਼ਾਹ ਲੇਟੇ ਰਹੇ। ਦੂਸ਼ਣ ਪਏ ਸੋ ਬੋਲੇ ਕਸਨਾ, ਕੁਝ ਨੀ ਬੋਲੇ ਮੇਰੇ ਪਾਤਸ਼ਾਹ ਬਿਲਕੁਲ ਹੀ ਚੁੱਪ ਹਨ। ਪਰਾ ਭਗਤ ਮੈਂ ਭਗਤ ਦਸ਼ਾ ਸੀ, ਖਾਲਸਾ ਜੀ ਨੂੰ ਪਰਾ ਭਗਤੀ ਕਹਿੰਦੇ ਆ। ਪਰਾ ਭਗਤੀ ਵਿੱਚ ਜਿਵੇਂ ਭਗਤੀ ਦੀ ਹਾਲਤ ਹੁੰਦੀ ਹੈ ਨਾ, ਭਗਤ ਦੀ ਪਰਾ ਭਗਤੀ ਵਿੱਚ ਜਿਹੜੀ ਭਗਤ ਦੀ ਹਾਲਤ ਹੁੰਦੀ ਹੈ ਮਹਾਰਾਜ ਜੀ, ਉਹੋ ਜੀ ਦਸ਼ਾ ਦੇ ਵਿੱਚ ਨੇ, ਉਹੋ ਜੀ ਹਾਲਤ ਵਿੱਚ ਨੇ। ਤਸ ਬਿਦ ਕੀਨੀ ਸ਼੍ਰੀ ਸੁਖ ਰਾਸੀ, ਇੱਕ ਭਗਤ ਜਿਹੜਾ ਪਰਾ ਭਗਤੀ ਦੇ ਰਸ ਵਿੱਚ ਜਿਵੇਂ ਵਰਤਦਾ ਮਹਾਰਾਜ ਜੀ, ਉਸ ਅਵਸਥਾ ਦੇ ਵਿੱਚ ਵਰਤ ਰਹੇ ਹਨ। ਰਹਿਣ ਦਿਵਸ ਭਰ ਰਹੇ ਨਿਕੇਤਾ, ਰਾਤ ਦਿਨ ਘਰ ਪਾਤਸ਼ਾਹ ਲੇਟੇ ਰਹਿੰਦੇ ਹਨ। ਵਿਚਰ ਨਾ ਬੋਲੇ ਕਬੇ ਸੁਚੇਤਾ, ਨਾ ਬਾਹਰ ਫਿਰਦੇ ਨੇ ਨਾ ਕਿਸੇ ਨਾਲ ਬੋਲਦੇ ਨੇ। ਪੇ ਉਨ ਮਤ ਨਿਮਗਨ ਆਨੰਦਾ, ਬਿਲਕੁਲ ਮਸਤ ਹੋ ਕੇ ਮਹਾਰਾਜ ਜੀ ਆਪਣੇ ਹੀ ਆਨੰਦ ਵਿੱਚ ਮਗਨ ਹਨ। ਸਰੁਜ ਲਕੇ ਨਰ ਤਨ ਸੁਖ ਕੰਦਾ, ਲੋਕ ਕਹਿੰਦੇ ਆ ਨਾਨਕ ਨੂੰ ਕੋਈ ਰੋਗ ਲੱਗਾ ਹੋਇਆ, ਇਹਦੇ ਤਨ ਨੂੰ ਕੋਈ ਰੋਗ ਚਿੰਬੜਿਆ ਹੋਇਆ। ਖਾਨ ਪਾਨ ਨੇ ਰੁਚ ਸੋ ਕਰੀ, ਇਹ ਖਾਨ ਪਾਨ ਵੀ ਨੀ ਕਰਦੇ ਰੁਚੀ ਨਾਲ, ਨਾ ਭੋਜਨ ਛਕਦੇ ਆ ਚੰਗੇ ਤਰੀਕੇ ਨਾਲ, ਨਾ ਜਲ ਛਕਦੇ ਨੇ। ਸ਼ਾਂਤ ਬ੍ਰਿਤੀ ਮੁਖ ਤੂਸ਼ਨ ਤਰਈ, ਸ਼ਾਂਤ ਬ੍ਰਿਤੀ ਔਰ ਮੁਖ ਤੋਂ ਵੀ ਬਿਲਕੁਲ ਚੁੱਪ ਰਹਿੰਦੇ ਹਨ। ਮਾਤੇ ਆਨ ਬੋ ਕਰ ਕਰ ਹੇਤੋ, ਮਾਤਾ ਜੀ ਕੋਲ ਆ ਕੇ ਬੜਾ ਲਾਡ ਕਰ ਕਰਕੇ, ਅਸਨ ਖੁਆਵੇ ਮਦਰ ਸਮੇਤੋ, ਔਰ ਆ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਭੋਜਨ ਛਕਾਉਂਦੇ ਆ, ਧੱਕੇ ਨਾਲ ਮੁਖ ਵਿੱਚ ਬੁਰਕੀਆਂ ਪਾਉਂਦੇ ਹਨ। ਦੁਰਬਲ ਪਾ ਪਵਤਾਤ ਸਰੀਰਾ, ਨਾਲੇ ਕਹਿੰਦੀ ਆ ਮਾਤਾ ਪੁੱਤਰ ਨਾਨਕ ਤੁਹਾਡੇ ਸਰੀਰ ਦੇ ਅੰਗ ਦੁਰਬਲ ਹੋ ਗਏ ਨੇ, ਆ ਮੇਰਾ ਪੁੱਤ ਵੇਖੋ ਕਿਵੇਂ ਸੁੱਕ ਕੇ ਹਿੱਸ ਕੇ ਥੋੜਾ ਜਿਹਾ ਰਹਿ ਗਿਆ, ਨਿਕਾ ਜਾ ਮੂੰਹ ਰਹਿ ਗਿਆ ਮੇਰੇ ਲਾਲ ਦਾ। ਕਿਉਂ ਨਾ ਕਹੋ ਨਿਜ ਰੁਜ ਕੀ ਪੀਰਾ, ਬੇਟਾ ਦੱਸ ਤਾਂ ਸਹੀ ਤੂੰ ਕੁਝ ਤਾਂ ਬੋਲ ਮੇਰਾ ਪੁੱਤ, ਵੀ ਤੇਰੇ ਮਨ ਚ ਕੀ ਦੁੱਖ ਹੈ, ਤੇਰੇ ਸਰੀਰ ਨੂੰ ਕੋਈ ਤਕਲੀਫ ਹੈ ਤਾਂ ਵੀ ਦੱਸ। ਆਨਨ ਪੀਤ ਅਚੰਚਲ ਅੰਗਾ, ਤੇਰਾ ਮੂੰਹ ਪੀਲਾ ਹੋ ਗਿਆ, ਸਰੀਰ ਦੇ ਅੰਗ ਵੀ ਤੇਰੇ ਸਥਿਲ ਹਨ। ਬਿਗਸ ਨਾ ਬੋਲੋ ਸੰਗੇ ਉਮੰਗਾ, ਕੁਝ ਨੀ ਬੋਲਦੇ ਕਿਸੇ ਨਾਲ ਗੱਲ ਹੀ ਨੀ ਕਰਦੇ। ਨਿਜ ਸੰਗੀ ਕੇ ਸੰਗਮ ਮਾਈ, ਮਨ ਹੋਰ ਹੋ ਜਾਂਦਾ ਜੇ ਕਿਤੇ ਤੁਸੀਂ ਬਾਹਰ ਮਾੜਾ ਮੋਟਾ ਫਿਰੋ ਆਪਣੇ ਸਾਥੀਆਂ ਦੇ ਨਾਲ। ਮਿਲ ਕੇ ਵਿਚਰਤ ਕਿਉਂ ਤੁਮ ਨਾਈ, ਪੁੱਤਰ ਕਿਉਂ ਨੀ ਫਿਰਦੇ ਵਿਚਰਦੇ ਆਪਣੇ ਸਾਥੀਆਂ ਨਾਲ, ਆਪਣੇ ਮਿੱਤਰਾਂ ਨਾਲ। ਸੁਰ ਨਿਸਾ ਇਕਾਂਤ ਨਕੇਤ, ਰਾਤ ਦਿਨ ਘਰ ਵਿੱਚ ਇਕਾਂਤ ਵਿੱਚ ਪਏ ਪੁੱਤਰ ਜੀ, ਤੁਸੀਂ ਅੱਕ ਨਹੀਂ ਜਾਂਦੇ ਇੱਥੇ,
ਕਿਵੇਂ ਤੁਹਾਡਾ ਇੱਥੇ ਮਨ ਲੱਗਾ ਰਹਿੰਦਾ ਪਰੇ ਰਹੋ ਕਿਉਂ ਕਰਤ ਨਾਏ ਤੋ ਕਿਉਂ ਤੁਸੀਂ ਪਏ ਰਹਿੰਦੇ ਹੋ ਕੋਈ ਤਨ ਚ ਖੇਚਲਾ ਤਾਂ ਵੀ ਦੱਸੋ ਕੀ ਕਾਰਨ ਹੈ ਰੁਚ ਸੋ ਅਸਨ ਕਰਤ ਨੈ ਖਾਨਾ ਰੁਚੀ ਨਾਲ ਭੋਜਨ ਵੀ ਨਹੀਂ ਛਕਦੇ ਕਿਦੋਂ ਉਧਰ ਰੁਜ ਕੋ ਬਲਵਾਨਾ ਬੇਟਾ ਕੋਈ ਪੇਟ ਵਿਚ ਰੋਗ ਹੈ ਤਾਂ ਵੀ ਦੱਸ ਵੀ ਭੋਜਨ ਖਾਂਦਿਆਂ ਕੋਈ ਪੇਟ ਚ ਤਕਲੀਫ ਹੁੰਦੀ ਹੈ ਮੋਹਰੋ ਮੋਜਨ ਨੀ ਇਵ ਪਾਕੀ ਮਾਤਾ ਜੀ ਬਾਰ ਬਾਰ ਏਦਾਂ ਪੁੱਛਦੇ ਹਨ ਸੁਤ ਉਪਚਾਰ ਕਰਨ ਅਭਿਲਾਖੀ ਮੈਂ ਆਪਣੇ ਪੁੱਤਰ ਦਾ ਕੋਈ ਉਪਚਾਰ ਕਰਾਵਾਂ ਇਲਾਜ ਕਰਾਵਾਂ ਮਨ ਕੀ ਮਨੇ ਮਨਾਵ ਮਹੇਸ਼ਾ ਮਾਤਾ ਜੀ ਹਾਲੇ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੂੰ ਉਪਦੇਸ਼ ਨਹੀਂ ਦਿੱਤਾ ਹੈ ਇਸ ਕਰਕੇ ਵੇਦੀਆਂ ਦੀ ਰੀਤ ਦੇ ਮੁਤਾਬਕ ਮਹੇਸ਼ ਮਨਾਉਂਦੇ ਨੇ ਸੁਤ ਸਰੀਰ ਕੋ ਕਰੋ ਅਰੋਗਾ ਅਰਦਾਸ ਕਰਦੇ ਆ ਮੇਰੇ ਪੁੱਤਰ ਦੇ ਸਰੀਰ ਨੂੰ ਅਰੋਗ ਕਰ ਦਿਓ ਦਿਓ ਉਪਾਇਨ ਜਸ ਜਿਸ ਜੋਗਾ ਮੈਂ ਭੇਟਾ ਭੇਟ ਕਰਾਂਗੀ ਮੈਂ ਇਹ ਚੜਾਵਾ ਚੜਾਵਾਂਗੀ ਏਦਾਂ ਸੁਖਣਾ ਸੁਖ ਦਿਆ ਮਾਤਾ ਜੀ ਬੰਦੈ ਕਰ ਧਰ ਪਰ ਧਰ ਸਿਰ ਕੋ ਔਰ ਜ਼ਮੀਨ ਤੇ ਸਿਰ ਧਰ ਧਰ ਕੇ ਮੱਥਾ ਟੇਕਦੇ ਆ ਰੱਬ ਜੀ ਮੇਰੇ ਪੁੱਤਰ ਨੂੰ ਠੀਕ ਕਰ ਦਿਓ ਨਮੋ ਕਰੇ ਸ਼੍ਰੀ ਲਖਮੀ ਬਰ ਕੋ ਵਾਹਿਗੁਰੂ ਜੀ ਨੂੰ ਨਮਸਕਾਰ ਕਰਦੇ ਆ ਮੇਰੇ ਅਕਾਲ ਪੁਰਖ ਜੀ ਮੇਰੇ ਪੁੱਤਰ ਨੂੰ ਅਰੋਗ ਕਰ ਦਿਓ ਮੈਂ ਭੇਟਾਵਾਂ ਅਰਪਣ ਕਰਾਂਗੀ ਮੈਂ ਦਾਨ ਪੁੰਨ ਕਰਾਂਗੀ ਸੁਤ ਕਰ ਗਏ ਕਰ ਬਹੁਰੋ ਬੋਲੀ ਫਿਰ ਗੁਰੂ ਨਾਨਕ ਸਾਹਿਬ ਦੀ ਬਾਂਹ ਫੜ ਕੇ ਨਾ ਫਿਰ ਮਾਤਾ ਜੀ ਬੋਲੇ ਕਹੋ ਆਪਣੀ ਪੀੜਾ ਖੋਲੀ ਬੇਟਾ ਦੱਸ ਤਾਂ ਸਹੀ ਕੀ ਪੀੜਾ ਹੈ ਤੈਨੂੰ ਜਿਸ ਪਰ ਮੈਂ ਕਰਵਾਉ ਇਲਾਜ ਮੈਂ ਉਹਦਾ ਕੋਈ ਇਲਾਜ ਕਰਵਾ ਦਿਆਂ ਵੈਦ ਬੁਲਾਏ ਬਿਲਮ ਬਿਨ ਆਜਾ ਮੈਂ ਬਿਨਾਂ ਦੇਰੀ ਤੂੰ ਅੱਜ ਹੀ ਡਾਕਟਰ ਸੱਦਦੀਆਂ ਵੈਦ ਸੱਦਦੀਆਂ ਮਸ਼ਟ ਕਰੀ ਬੇਦੀ ਕੁਲ ਨਾਥਾ ਸਤਿਗੁਰੂ ਜੀ ਨੇ ਕੁਝ ਬੋਲੇ ਮਹਾਰਾਜ ਬਿਲਕੁਲ ਚੁੱਪ ਨੇਤਰ ਬੰਦ ਤੇ ਆਪਣੇ ਆਨੰਦ ਵਿਚ ਲੀਨ ਨੇ ਉੱਤਰ ਨਾ ਦੇ ਕੋ ਜਨਨੀ ਸਾਥਾ ਮਾਤਾ ਜੀ ਨੂੰ ਕੋਈ ਜਵਾਬ ਸਤਿਗੁਰੂ ਜੀ ਨੇ ਨਹੀਂ ਦਿੱਤਾ ਸੁਧ ਲੇਵਨ ਆਵੇ ਸਭ ਗਿਆਤੀ ਸਾਰੇ ਸੰਬੰਧੀ ਘਰ ਵਿਚ ਖਬਰ ਲੈਣ ਆਉਂਦੇ ਹਨ ਜਿਨ ਕੋ ਨੈ ਅਸ ਰੀਤ ਸੁਹਾਤੀ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਦੀ ਇਹ ਰੀਤ ਚੰਗੀ ਨਹੀਂ ਲੱਗਦੀ ਉਹ ਘਰ ਆਉਂਦੇ ਹੈ ਤੇ ਮਾਤਾ ਜੀ ਦੇ ਨਾਲ ਆ ਕੇ ਮਿਲਦੇ ਹੈ ਪਿਤਾ ਜੀ ਨੂੰ ਕਹਿੰਦੇ ਆ ਵੀ ਤੁਹਾਡਾ ਇੱਕੋ ਇੱਕ ਪੁੱਤਰ ਹੈ ਤੇ ਤੁਸੀਂ ਧਿਆਨ ਨਹੀਂ ਦਿੰਦੇ ਇੰਨੇ ਦਿਨਾਂ ਦਾ ਬਿਮਾਰ ਜਾਪਦਾ ਹੈ ਤੁਸੀਂ ਕਿਸੇ ਵੈਦ ਨੂੰ ਸਿਆਣੇ ਨੂੰ ਸੱਦ ਕੇ ਇਲਾਜ ਕਿਉਂ ਨਹੀਂ ਕਰਾਉਂਦੇ ਪਟਵਾਰੀ ਸਾਹਿਬ ਪੈਸਾ ਤੁਸੀਂ ਜੋੜ ਕੇ ਰੱਖਿਆ ਹੋਇਆ ਕਿਹੜੇ ਕੰਮ ਰਹਿ ਜਾਣਾ ਤੁਹਾਡਾ ਜੇ ਪੁੱਤ ਨੂੰ ਤੁਸੀਂ ਕਿਸੇ ਵੈਦ ਨੂੰ ਸੱਦ ਕੇ ਇਲਾਜ ਨਹੀਂ ਕਰਾਉਂਦੇ ਤੋ ਵੈਦ ਹਰਦਾਸ ਜੀ ਆ ਰਹੇ ਨੇ ਉਹਦੇ ਭਾਗ ਜਾਗ ਰਹੇ ਨੇ ਵੈਦ ਹਰਦਾਸ ਦੇ ਉਹਦੇ ਪੂਰਵਲੇ ਜਨਮਾਂ ਦੀ ਬੰਦਗੀ ਜਿੰਦ ਕੀਤੀ ਹੋਈ ਤਪੱਸਿਆ ਉਹਦੇ ਫਲ ਮਿਲਣ ਦਾ ਸਮਾਂ ਆ ਰਿਹਾ ਹੈ ਉਹ ਕਥਾ ਆਪ ਜੀ ਅਗਲਿਆਂ ਪ੍ਰਸੰਗਾਂ ਵਿੱਚ ਸਰਵਣ ਕਰੋਗੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸਾਧ ਸੰਗਤ ਜੀ ਬੇਨਤੀ ਹੈ ਖਾਲਸੇ ਪੰਥ ਦੇ ਪੂਜਨੀਕ ਮਾਤਾ ਸਾਹਿਬ ਦੇਵੀ ਜੀ ਜਿਨ੍ਹਾਂ ਦਾ ਅੱਜ ਪਵਿੱਤਰ ਪਾਵਨ ਜਨਮ ਦਿਹਾੜਾ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਵਿਖੇ 7 ਤੋਂ 9:30 ਵਜੇ ਤੱਕ ਗੁਰਮਤਿ ਸਮਾਗਮ ਕਰਕੇ ਮਨਾਇਆ ਜਾ ਰਿਹਾ ਹੈ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਜੀ ਨਾਲ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਮਾਤਾ ਜੀ ਦੀਆਂ ਆਸੀਸਾਂ ਦੇ ਪਾਤਰ ਬਣੋ ਪੂਤਾ ਮਾਤਾ ਕੀ ਆਸੀਸ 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 ਨਿਮਖ ਨ ਬਿਸਰੋ ਤੁਮ ਕੋ ਹਰ ਹਰ ਨਿਮਖ ਨ ਬਿਸਰੋ ਤੁਮ ਕੋ ਹਰ ਹਰ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ ਸਦਾ ਭਜੋ ਜਗਦੀਸ ਸਦਾ ਭਜੋ ਜਗਦੀਸ ਸਦਾ ਭਜੋ ਜਗਦੀਸ ਵਾਹਿਗੁਰੂ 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 ਵਾਹਿ
वाहेगुरु वाहे गुरु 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 हे अच्युत हे पार ब्रह्म अविनाशी अगनाश हे पूरन हे सर्वमय दुख पंजन गुणतास हे संगी हे निरंकार हे निर्गुण सब टेक हे गोविंद हे गुण निधान जाके सदा बबेक हे अपरंपर हर हरे है पियो अणियारे तह कै सदा संग निधारा आधार ठाकुर हों दास रो मैं निर्गुण गुण नहीं कोई नानक तीज नाम दान राखो ये परोए प्रभ शरणागति कृपा निध दिया।